ਕਹਿੰਦਾ ਵੀ ਠੀਕ ਹੈ ਜਾ, ਕਹਿੰਦਾ ਵਾਪਸ ਮੁੜ ਜਾ, ਜਿਹੜੇ ਘਰ ਦਾ ਛੱਡ ਕੇ ਉਹਦੇ 'ਚੋਂ ਅੱਧ ਮੁੰਡੇ ਦਾ ਅੱਧ ਤੇਰਾ ਹੱਕ ਬਣਾਤਾ ਤੇਰਾ ਮੈਂ। ਕਹਿੰਦਾ ਵੀ ਸੱਤ ਬਚਨ ਮੁੜਿਆ ਆ, ਉਹ ਫੇਰ ਕੇ ਲੜਨ ਲੱਗ ਗਿਆ ਮੁੰਡਾ। ਉਹ ਕਹਿੰਦਾ ਵੀ ਲੜਨ ਦੀ ਲੋੜ ਨਹੀਂ, ਮੈਂ ਵੀ ਹੱਕ ਹੀ ਹਾਂ। ਅਤੇ ਕਹਿੰਦਾ ਮੈਂ ਕਾਲ ਤੋਂ ਲਿਖਾ ਕੇ ਲਿਆ, ਅੱਧਾ ਹੱਕ ਮੇਰਾ। ਅਤੇ ਉਹਨੇ ਭਾਈ ਕੰਧ ਕੱਢਤੀ, ਰੂੜਿਆਂ ਦੀ ਲਾ ਲੈ ਕੱਚੀ ਕੰਧ ਕੱਢ ਕੇ, ਕਹਿੰਦਾ ਲੈ ਇੱਧਰ ਤੂੰ ਰਹਿ ਇੱਧਰ ਮੈਂ ਰਹੂੰ। ਮਹੀਨਾ ਵੀ ਦੇ ਨੰਗੇ ਭਾਈ ਉਹੀ ਫਿਰ ਆ ਗਿਆ ਕਾਲ। ਕਾਲ ਆ ਕੇ ਕਹਿੰਦਾ ਵੀ ਗਜਾ ਪਾਓ ਭਾਈ, ਹੁਣ ਮੁੰਡੇ ਦੇ ਗਜਾ ਪਾਉਣ ਨੂੰ ਕੌਣ ਦਿਖਰੇ? ਕੋਈ ਵੀ ਨਹੀਂ ਤੀ, ਮੁੰਡਾ ਆਪ ਵੀ ਨਹੀਂ ਦਿਖਰੇ। ਉਹ ਕਹਿੰਦਾ ਭਾਈ ਆਹ ਘਰ ਵਾਲੇ ਕਿੱਧਰ ਗਏ ਨੇ ਗਜਾ ਪਾਉਣੀ ਤੀ ਮੈਂ? ਕਹਿੰਦੀ ਜੀ ਆਪਾਂ ਮੇਰਾ ਮੁੰਡਾ ਇਹ ਵੀ ਸਾਡੇ ਨੂੰ ਅੱਡਾ ਵਿਆਹ ਵਰਿਆ ਹੈ ਨਹੀਂ, ਅਤੇ ਜਾਨੀ ਕਿ ਮਤਾ ਸਾਨੂੰ ਕਹਿਤਾ ਵੀ ਕਿਸੇ ਸਾਧ ਨੇ ਕਿਹਾ ਤੀ ਵੀ ਤੁਹਾਨੂੰ ਹੱਕ ਹੀ ਆਪਣਾ ਦਿੰਦੇ ਹੈ। ਕਹਿੰਦਾ ਜੀ ਉਹਨੇ ਆ ਕੇ ਸਾਨੂੰ ਕਹਿਤਾ ਵੀ ਅੱਧਾ ਘਰ ਤੁਹਾਡਾ ਅੱਧਾ ਉਹਦਾ, ਅਸੀਂ ਜੀ ਕਹਿੰਦੀ ਵੰਡ ਲਿਆ। ਇਹ ਕਹਿੰਦੀ ਪਤਾ ਨਹੀਂ ਕਿੱਧਰ ਗਿਆ। ਕਹਿੰਦਾ ਭਾਈ ਇਹਨੂੰ ਮਿਲਣਾ ਜ਼ਰੂਰੀ ਹੈ ਮੇਰਾ। ਉਹ ਕਹਿੰਦੀ ਸਾਡੇ ਨਾਲ ਤਾਂ ਬੋਲਦਾ ਨਹੀਂ, ਬੁਲਾਉਂਦਾ ਨਹੀਂ, ਕਿੱਥੇ ਹੁਣ ਤਾਂ ਬੁਲਾਇਆ ਨਹੀਂ ਇਹਨੇ, ਅਤੇ ਪਰ ਦੱਸ ਦਿੰਦੇ ਹਾਂ ਮੈਂ ਮੇਰਾ ਨਾਂ ਨਾ ਲਿਓ ਵੀ ਕਿੱਥੇ ਹੈ। ਉਹ ਕਹਿੰਦਾ ਵੀ ਹਾਂ ਦੱਸ ਦੇ। ਕਹਿੰਦੇ ਜੀ ਐਂ ਕਰਕੇ ਫਲਾਣੇ ਥਾਵੇਂ ਵਜ਼ੀਰ ਦਾ ਅਤੇ ਰਾਜੇ ਦਾ ਮੁੰਡਾ ਖੇਡਦੇ ਨੇ, ਉਹਨਾਂ ਕੋਲ ਜਾਂਦਾ ਹੁੰਦਾ, ਉੱਥੇ ਖੇਡਦਾ ਫਿਰਦਾ ਇਹ। ਉਹ ਕਹਿੰਦਾ ਵੀ ਠੀਕ ਹੈ, ਵੱਗ ਹੈ ਜਾ ਕੇ। ਉਹ ਕਹਿੰਦਾ ਭਾਈ ਮੈਂ ਤੇਰੇ ਘਰੋਂ ਭੁੱਖਾ ਤਾਂ ਹਾਂ, ਮੁੰਡਿਆਂ ਸਾਧੂ ਲੋਕਾਂ ਮੈਂ, ਘਰ ਚੱਲ ਮੈਨੂੰ ਪਿੱਸਿਆ ਪਾ। ਕਹਿੰਦਾ ਜੀ ਚਲੋ ਬਾਬਾ, ਆ ਗਿਆ। ਅਤੇ ਆ ਕੇ ਭਾਈ ਹੁਣ ਉਹਨੂੰ ਐਂ ਸੀਗਾ ਵੀ ਆਪਣੇ ਕਿਹੜਾ ਹੋਇਆ, ਕਿਉਂਕਿ ਜਿਹੜਾ ਪੀਪਾ ਖੋਲ੍ਹਿਆ ਕਰੇ, ਜਿਹੜੀ ਚੀਜ਼ ਖੋਲ੍ਹਿਆ ਕਰੇ ਭਾਈ ਉਹਦੇ 'ਚ ਕੁਛ ਵੀ ਨਾ ਹੋਇਆ, ਸਭ ਖਾਲੀ। ਉਹ ਕਹਿੰਦਾ ਬਾਬਾ ਇੰਨਾ ਸਮਾਨ ਲੈ ਕੇ ਧਰ ਕੇ ਗਿਆ ਮੈਂ, ਇਹ ਤਾਂ ਸਾਰਾ ਖਾਲੀ ਹੋ ਗਿਆ। ਉਹ ਕਹਿੰਦਾ ਭਾਈ ਮੈਂ ਤਾਂ ਪਿੱਸਿਆ ਲੈਣਾ, ਹੁਣ ਮੈਂ ਕਿਹੜਾ ਤੇਰਾ ਸਮਾਨ ਚੱਕਣਾ ਆ, ਪਿੱਸਿਆ ਪਾ ਦੇ। ਉਹਨੇ ਜਦੋਂ ਜੇਬ 'ਚ ਹੱਥ ਮਾਰਿਆ, ਉਹਦੇ ਜੇਬ ਦੇ ਵਿੱਚੋਂ ਦਮੜੀ ਨਿਕਲੀ। ਉਹ ਕਹਿੰਦਾ ਬਾਬਾ ਆਹੀ ਦਮੜੀ ਹੈ ਫਿਰ। ਕਹਿੰਦਾ ਲੈ ਭਾਈ ਇਹੀ ਪਾ ਦੇ। ਪਿੱਸਿਆ ਲੈ ਕੇ ਵੱਗ ਗਿਆ। ਉਹਨੇ ਰਾਤ ਨੂੰ ਸੋਚਿਆ ਪਏ ਨੇ ਵੀ ਜਿਹੜਾ ਇੰਨਾ ਸਮਾਨ ਧਰ ਕੇ ਗਏ ਤੀ, ਪੀਪੇ ਖਾਲੀ ਹੋਏ ਪਏ ਨੇ, ਕਿਤੇ ਬੁੜੀ ਨੇ ਤਾਂ ਨਹੀਂ ਚੱਕ ਲਿਆ। ਉਹਨੂੰ ਸਿਆਖਿਆ ਹੋ ਗਈ, ਸਿਆਖਿਆ ਹੋਈ ਉਹ ਭਾਈ ਗਵਾਂਢੀ ਆਂਢੀ ਇਕੱਠੇ ਕਰ ਲਏ ਵੀ ਮੇਰੀ ਮਾਂ ਨੇ ਮੇਰਾ ਸਮਾਨ ਚੱਕ ਲਿਆ, ਆਹ ਚੀਜ਼ਾਂ ਚੱਕ ਲਈਆਂ। ਉਹ ਕਹਿੰਦੀ ਭਾਈ ਜਿਹੜੀ ਤੇਰੀ ਕੋਈ ਚੀਜ਼ ਚੱਕੀ ਆ, ਹੂ ਤਾਂ ਕਰੀ ਭਾਲ ਲੈ। ਹੁਣ ਉਹਨਾਂ ਦੇ ਕੁਛ ਵੀ ਨਹੀਂ ਤੀ ਵਿਚਾਰਿਆਂ ਦੇ। ਉਹ ਕਹਿੰਦਾ ਹੂ ਤਾਂ ਕਰੇ ਭਾਲ ਲਾ ਭਾਈ, ਵੀ ਉਹਨਾਂ ਦਾ ਪੀਪਾ ਠਿੱਪਾ ਖੋਲ੍ਹਿਆ ਕਰੇ, ਉਹ ਵੀ ਖਾਲੀ ਜਿਹੜੀ ਚੀਜ਼ ਖੋਲ੍ਹਿਆ ਕਰੇ ਖਾਲੀ। ਉਹ ਕਹਿੰਦਾ ਫਿਰ ਪਰਾਂ ਉਹਨਾਂ ਲੁਕੋ ਤੀ ਉਹ। ਕਹਿੰਦੀ ਭਾਈ ਜਿੱਥੇ ਤੂੰ ਦੀਂਦਾ ਕਹੀ ਚੱਕ ਲਾ, ਘੋੜਾ ਚੱਕ ਲਾ, ਪੱਟ ਕੇ ਦੇਖ ਲੈ। ਚੱਲ ਭਾਈ ਬਹਿ ਗਿਆ ਚੁੱਪ ਕਰਕੇ। ਉਹ ਭਾਈ ਹੌਲੀ ਹੌਲੀ ਮਹੀਨਾ ਵੀਹ ਦਿਨ ਲੰਘਿਆ, ਘਾਲ ਫੇਰ ਆ ਗਿਆ ਸਾਧ ਬਣ ਕੇ। ਕਹਿੰਦਾ ਭਾਈ ਪਿੱਸਿਆ ਪਾਓ। ਉਹ ਕਹਿੰਦੀ ਵੀ ਬਾਬਾ ਦਮੜੀ ਆ ਘਰੇ। ਕਹਿੰਦਾ ਭਾਈ ਦਮੜੀ ਪਾ ਦਿਓ, ਦਮੜੀ ਪਾ ਲਿਓ। ਉਹਨੇ ਦੋਨੇ ਦਮੜੀਆਂ ਇਕੱਠੀਆਂ ਕਰ ਲਈਆਂ, ਨਾ ਤਾਂ ਮੁੰਡੇ ਤੋਂ ਲੈ ਕੇ ਗਿਆ ਸੀ ਪਹਿਲਾਂ ਉਹ, ਨਾਲੇ ਉਹ ਦੋਨੇ ਦਮੜੀਆਂ ਇਕੱਠੀਆਂ ਕਰਕੇ ਕਲੀਰ 'ਚ ਬੰਨ ਲਈਆਂ। ਅਤੇ ਤੁਰਿਆ ਫਿਰਦਾ ਰਿਹਾ, ਸਾਲ ਲੰਘਿਆ, ਦੋ ਸਾਲ ਲੰਘੇ, ਚਾਰ ਸਾਲ ਲੰਘੇ। ਹੁਣ ਪਿਓ ਬਣਾ ਮੁੰਡੇ ਨੂੰ ਰਿਸ਼ਤਾ ਨਾ ਹੁੰਦਾ ਹੋਵੇ, ਫਿਰ ਆ ਗਿਆ ਉਹ, ਦੋ ਚਾਰ ਸਾਲ ਲੰਘਿਆ ਤੋਂ। ਕਹਿੰਦਾ ਵੀ ਪਿੱਸਿਆ ਪਓ ਭਾਈ। ਉਹ ਕਹਿੰਦੀ ਬਾਬਾ ਦਮਾਨੀ ਆ ਮੇਰੇ ਕੋਲ, ਵੀ ਮੈਨੂੰ ਵੀ ਧਿਆਈ ਤੀ ਕਿਤੋਂ, ਵੀ ਮੇਰੀ ਚੁੰਨੀ 'ਤੇ ਲੜ ਬੰਨੀ ਹੋਈ ਆ, ਇਹ ਦਮਾਨੀ ਤੈਨੂੰ ਮੈਂ ਪਾ ਦਿੰਦੀ ਹਾਂ।
ਕਹਿੰਦਾ ਭਾਈ ਚਿਆਨਾ 'ਚ ਦਵਾਨੀ ਮੈਨੂੰ ਪਾ ਦੇ। ਅੱਗੇ ਇਹੋ ਜਿਹੀ ਕੁਛ ਹੁੰਦੇ, ਇੱਕ ਦਵਾਨੀ ਸਾਹਿਬ ਨੂੰ ਪਿੱਸਿਆ ਪਾ ਤੀ ਉਹਨੇ, ਉਹ ਮੁੰਡੇ ਕੋਲ ਵੱਗ ਗਿਆ। ਕਹਿੰਦਾ ਲੈ ਭਗਤ ਆ ਪਿੱਸਿਆ ਪਾ। ਕਹਿੰਦਾ ਬਾਬਾ ਪਿੱਸਿਆ ਤਾਂ ਮੈਂ ਤੈਨਾਂ ਪਾ, ਪਰ ਕਹਿੰਦਾ ਯਾਰ ਮੇਰੇ ਹੁਣ ਤੈਨੂੰ ਮੈਂ ਰੋਟੀ ਵੀ ਖਵਾ ਦਿੰਦਾ, ਚਾਹ ਵੀ ਬਣਵਾ ਦਿੰਦਾ, ਸਾਰਾ ਕੁਝ ਕਰਾ ਦਿੰਦਾ, ਪਰ ਮੇਰੇ ਹੈ ਹੀ ਨਹੀਂ ਕੋਈ। ਉਹ ਕਹਿੰਦਾ ਉਹ ਭਾਈ ਤੈਨੂੰ ਮੈਂ ਕਮੱਤ ਦਿੰਦਾ, ਜੇ ਮੇਰੀ ਮੰਨਦਾ ਕਿਸੇ ਗੁਰਪੀਰ ਦਾ ਹੁੱਕ ਚੱਲ। ਉਹ ਕਹਿੰਦਾ ਬਾਬਾ ਗੁਰਪੀਰ ਕਿਹਨੂੰ ਮੰਨਾ ਹੁਣ ਮੈਂ। ਕਹਿੰਦਾ ਸਭ ਤੋਂ ਵੱਡਾ ਗੁਰੂ ਕੌਣ ਹੁੰਦਾ ਪਤਾ? ਕਹਿੰਦਾ ਨਾ। ਕਹਿੰਦਾ ਮਾਂ ਹੁੰਦੀ ਹੈ, ਸਭ ਤੋਂ ਵੱਡਾ ਗੁਰੂ ਮਾਂ ਹੈ। ਕਹਿੰਦਾ ਕਹਿੰਦਾ ਜਦੋਂ ਤੈਨੂੰ ਜਨਮ ਦਿੱਤਾ ਨੇ ਤੈਨੂੰ ਖੇਡਣ ਸਿਖਾਇਆ, ਰੁੜਨ ਸਿਖਾਇਆ, ਤੁਰਨ ਸਿਖਾਇਆ, ਫਿਰ ਤੈਨੂੰ ਉਸ ਤੋਂ ਬਾਅਦ ਜਦੋਂ ਖੇਡਣ ਲੱਗ ਗਿਆ ਤੂੰ, ਫਿਰ ਤੈਨੂੰ ਲੋਕਾਂ ਦੀਆਂ ਗੱਲਾਂ ਦਾ ਗਿਆਨ ਆਉਣ ਲੱਗ ਗਿਆ। ਜਦੋਂ ਕਹਿੰਦਾ ਤੂੰ ਅੱਕ ਕੇ ਇਹਨਾਂ ਨੇ ਅੱਡ ਕਰਤਾ, ਬੰਟਵਾਰਾ ਕਰਤਾ ਤੇਰਾ, ਹਾਕੀਆ ਬਣਾਤਾ ਤੇਰਾ ਪਿਓ ਮੈਂ ਤੇਰੇ ਬਰਾਬਰ ਦਾ, ਮੈਂ ਬਣਾਇਆ ਤੀ ਕਹਿੰਦਾ ਹਾਕੀਆ ਉਹ, ਜਦੋਂ ਮੈਂ ਤੇਰੇ ਪਿਓ ਉਦੋਂ ਹਾਕੀਆ ਬਣਾਤਾ ਤੇਰੇ ਬਰਾਬਰ ਦਾ। ਉਦੋਂ ਬਾਅਦ ਕਹਿੰਦਾ ਜਿੱਥੇ ਤੂੰ ਖੁਸ਼ ਹੋਣਾ ਸੀ ਤੂੰ ਰੋਣ ਲੱਗ ਗਿਆ। ਕਹਿੰਦਾ ਤੈਨੂੰ ਇਹ ਨਹੀਂ ਪਤਾ ਲੱਗਦਾ ਵੀ ਵਕਤ ਵਕਤ ਟਾਈਮ 'ਤੇ ਆ ਕੇ ਕਮਜ਼ੋਰ ਕਰਦਾ ਬੰਦੇ ਨੂੰ? ਉਹ ਵਕਤ ਤੀ ਕਹਿੰਦਾ ਤੇਰੇ 'ਤੇ, ਜਿਹੜੇ ਵਕਤ ਤੇਰੀ ਮਾਂ ਨੇ ਤੈਨੂੰ ਤੁਰਨਾ ਸਿਖਾਇਆ ਤੀ, ਖੇਡਣਾ ਸਿਖਾਇਆ, ਰੁੜਨਾ ਸਿਖਾਇਆ, ਦੁੱਧ ਚੰਗਾਇਆ, ਜਨਮ ਦਿੱਤਾ, 9 ਮਹੀਨੇ ਪੇਟ 'ਚ ਰੱਖਿਆ, ਉਹਦੇ ਤਾਂ ਤੂੰ ਭੁੱਲ ਗਿਆ ਕਹਿੰਦਾ ਇਹ। ਕਹਿੰਦਾ ਜੀ ਫਿਰ ਇਹ ਮੇਰਾ ਪਿਓ ਮੇਰੀ ਦਾਦੀ ਨੂੰ ਕਿਉਂ ਭੁੱਲਿਆ? ਕਹਿੰਦਾ ਉਹ ਟਾਈਮ ਤੈਨੂੰ ਦਿਊ ਪਰ ਤੂੰ ਤਾਂ ਪਹਿਲੀ ਭੁੱਲ ਗਿਆ ਨਾ। ਕਹਿੰਦਾ ਕੀ ਗੱਲ? ਜਿੱਦੇ ਕਹਿੰਦਾ ਤੂੰ ਵਿਆਹ ਗਿਆ ਨਾ ਉਹਦੇ ਤੂੰ ਦਾਦੀ ਨੂੰ ਛੱਡ ਦੀ, ਆਪਦੀ ਮਾਂ ਨੂੰ ਉਹਦੇ ਛੱਡਣ ਦੇ ਹੱਕਦਾਰ ਹੈ ਤੂੰ। ਕਹਿੰਦਾ ਕਿਉਂ? ਕਹਿੰਦਾ ਕਿਉਂ? ਤੇਰੀ ਮਾਂ ਨੇ ਉਮਰ ਦੇ ਚੁੱਕੀ ਤੇਰੇ ਪਿਓ ਨੂੰ, ਜੇ ਉਹਨੇ ਉਮਰ ਦੇਤੀ ਤਾਂ ਕਹਿੰਦਾ ਇਹਨੂੰ ਤੇਰੇ ਪਿਓ ਨੂੰ ਤੇਰੇ ਮਾਂ ਦੇ ਮਗਰ ਜਾਣਾ ਪਿਆ, ਫਿਰ ਤੇਰੀ ਦਾਦੀ ਨੂੰ ਇਹਨੇ ਛੱਡਿਆ, ਤੂੰ ਸਹੁਰਿਆ ਕਹਿੰਦਾ ਹਜੇ ਕੋਈ ਟੱਬਰ ਨਹੀਂ, ਟੀਸ਼ਰ ਨਹੀਂ, ਲੈਣਾ ਨਹੀਂ ਦੇਣਾ ਨਹੀਂ, ਮਨਾ ਨਹੀਂ ਠਣੀ, ਤੂੰ ਪਹਿਲੀ ਛੱਡ ਕੇ ਖੜ ਗਿਆ। ਉਹ ਕਹਿੰਦਾ ਜੀ ਫਿਰ ਹੁਣ? ਕਹਿੰਦਾ ਸਾਦੀ ਹੂ, ਸਾਦੀ ਹੂ ਇਹੋ ਜਿਹੀ ਗੱਲ ਹੀ ਨਾ ਹੋਵੇ, ਸਾਦੀ ਕਰਾ ਕੇ ਕਹਿੰਦਾ ਉਦੋਂ ਮਗਰੋਂ ਆਪਦੀ ਮਾਂ ਛੱਡ ਦੀ, ਮੈਂ ਮੰਨੂ ਵੀ ਛੱਡਣ ਦੇ ਯੋਗ ਹੈ। ਚੱਲ ਭਾਈ ਉਹਦੇ ਕਹੇ ਤੋਂ ਉਹ ਆਪਣੇ ਪਿਓ ਨਾਲ ਪਹਿਲੀਆਂ ਹੱਥ ਲਾ ਕੇ ਉਹਨੇ ਗਲਤੀ ਮੰਨ ਲਈ, ਗਲਤੀ ਮੰਨੀ ਜਦੋਂ, ਚੱਲ ਭਾਈ ਜਦੋਂ ਪਿਓ ਰਲ ਗਿਆ ਨਾਲ ਰੰਗਲ ਮੰਗਲ ਹੋ ਗਿਆ ਕੰਮ, ਰਿਸ਼ਤਿਆਂ ਵਾਲੇ ਆਉਣ ਲੱਗ ਗਏ, ਰਿਸ਼ਤੇ ਵਾਲੇ ਆਉਣ ਲੱਗੇ, ਉਹ ਕਹਿੰਦੀ ਮੁੰਡੇ ਨੂੰ ਵਿਆਹ ਨਾ। ਕਹਿੰਦਾ ਕਿਉਂ? ਕਹਿੰਦੀ ਜੇ ਮੁੰਡਾ ਵਿਆਹ ਗਿਆ ਮੁੰਡਾ ਅੱਗੇ ਮੰਗੂ ਫੇਰ ਪਰਾਂ ਹੋਜੂ। ਉਹ ਕਹਿੰਦਾ ਭਾਗ ਮਾਨੇ ਜੇ ਨਾ ਵਿਆਹਿਆ ਤਾਂ ਲੋਕਾਂ ਦੇ ਮਿਹਣੇ ਮਾਰ ਦੇਣਗੇ, ਮੁੰਡਾ ਤਾਂ ਵਿਆਹਣਾ। ਉਹਨੇ ਭਾਈ ਬਥੇਰਾ ਕਲਾਂ ਕੱਢੀਆਂ ਵੀ ਨਾ ਵਿਆਹ, ਅੰਨੀ ਸਾਰ ਨੂੰ ਮੁੰਡਾ ਤਾਂ ਵਿਆਹਣਾ ਪਿਆ ਭਾਈ, ਵਿਆਹ ਤਾਂ 6-7 ਮਹੀਨੇ ਰਹਿ ਗਏ, 6-7 ਮਹੀਨੇ ਪਿੱਛੋਂ ਹੋ ਗਿਆ ਉਹ ਕੰਮ। ਮੁੰਡਾ ਵਿਚਾਲੇ ਖੜ੍ਹਾ ਬੋਲਦਾ ਜਿੱਥੇ ਕੰਧ ਕੱਢੀ ਹੋਈ ਤੀ, ਇੱਕ ਪਾਸੇ ਮਾਂ ਖੜ੍ਹੀ ਆ, ਇੱਕ ਪਾਸੇ ਘਰ ਵਾਲੀ ਖੜ੍ਹੀ ਆ। ਕਹਿੰਦਾ ਮਾਂ ਹੁਣ ਦੱਸ ਮੈਂ ਕਿੱਧਰ ਹੋਵਾਂ? ਕਹਿੰਦੀ ਕੀ ਗੱਲ? ਕਹਿੰਦਾ ਹੁਣ ਤੂੰ ਦੱਸ ਮੈਨੂੰ ਮੈਂ ਕਿੱਧਰ ਹੋਵਾਂ? ਕਹਿੰਦਾ ਜੇ ਤਾਂ ਮੈਂ ਇਹਦੇ ਕਿੰਨੀ ਹੁੰਦੇ ਤਾਂ ਜਿਹੜਾ ਮਿਹਣੇ ਮੈਂ ਮਾਰਦਾ ਤੀ ਪਿਓ ਨੂੰ ਤਾਂ ਮੇਰੇ ਜਵਾਕ ਮਾਰਨਗੇ ਮੈਨੂੰ, ਜੇ ਕਹਿੰਦਾ ਮੰਨ ਕੇ ਚੱਲ ਮੈਂ ਤੇਰੇ ਕਿੰਨੀ ਹੁੰਦੇ ਤਾਂ ਇਹ ਭੱਜਦੀ ਆ ਬੋਲ, ਹੁਣ ਤੂੰ ਦੱਸ ਕਿੱਧਰ ਹੋਵਾਂ? ਉਹਨੇ ਫਿਰ ਕੀ ਕਿਹਾ ਪਤਾ? ਉਹ ਕਹਿੰਦੀ ਪੁੱਤ ਜਾਣਾ ਤਾਂ ਤੈਨੂੰ ਇਹਦੇ ਮੰਗਰੀ ਪੂ, ਪਰ ਜੇ ਮੇਰੀ ਇੱਕ ਗੱਲ ਸੁਣ ਲੈ। ਕਹਿੰਦੇ ਹਾਂ। ਕਹਿੰਦਾ ਹਾਂ।
ਕਹਿੰਦੇ ਜਿਵੇਂ ਮੇਰੇ ਪਿਓ ਤੇਰੇ ਪਿਓ ਨੇ ਮੇਰੀ ਸੁਣੀ ਤੀ, ਕਹਿੰਦੀ ਇਹਦੀ ਨਾ ਸੁਣੀ ਤੂੰ, ਜੇ ਕਹਿੰਦੀ ਮੇਰੀ ਸੁਣੀ ਤਾਂ ਤੇਰਾ ਪਿਓ ਮੇਰੇ ਨਾਲ ਹੋਇਆ ਰਲਿਆ ਮਾਂ ਛੱਡੀ, ਉਦੋਂ ਬਾਅਦ ਜੇ ਮੇਰੀ ਸੁਣੀ ਤਾਂ ਤੈਨੂੰ ਛੱਡਿਆ, ਤੂੰ ਇਹਦੀ ਨਾ ਸੁਣੀ, ਕਹਿੰਦੀ ਰਲੇ ਤਾਂ ਨਾਲ ਜਾ। ਕਹਿੰਦਾ ਠੀਕ ਆ ਮਾਂ, ਚੱਲ ਭਾਈ ਰਸਣ ਵਸਣ ਲੱਗ ਗਏ ਲਵੇ, ਚੱਲ ਉਹ ਆਪਦਾ ਕਰ ਲਿਆ ਕਰਨ ਕਿੱਤਾ, ਭਾਈ ਉਹ ਆਪਦਾ ਕਰਿਆ ਕਰਨ, ਤੇ ਰੋਟੀ ਟੁੱਕ ਖਾ ਛੱਡਿਆ ਕਰਨਾ, ਆਪਦਾ ਕਿੱਤਾ ਕਰਨ ਜਿਹਾ ਜਿਹਾ ਚੱਲਦਾ ਤੀ। ਚੱਲ ਹੌਲੀ ਹੌਲੀ ਭਾਈ ਉਹ ਲੜਕੀ ਕੋਲ ਬੱਚਾ ਹੋ ਗਿਆ, ਜਦੋਂ ਬੱਚਾ ਹੋਇਆ ਉਹ ਫਿਰ ਦੱਸਦਾ ਨਾ ਉਦੋਂ ਪਿਓ ਦਾ ਸਮਾਂ ਆ ਗਿਆ, ਉਹ ਫਿਰ ਵਿੜੀ ਆ ਗਈ, ਉਹ ਭਾਈ ਰੁੜਨਾ ਸਿਖਾਇਆ ਤੁਰਨਾ ਸਿਖਾਇਆ ਸਾਰਾ ਕੁਛ ਸਿਖਾਇਆ, ਉਹ ਭਾਈ ਪੜ੍ਹਨ ਲਾ ਤਾ ਸਕੂਲ 'ਚ। ਮਾਸਟਰ ਕਹਿੰਦਾ ਵੀ ਐਂ ਕਰੀ ਤੇਰੇ ਮਾਤਾ ਪਿਤਾ ਨੂੰ ਪੁੱਛ ਕੇ ਆਈ ਹੈਂ ਵੀ ਤੁਸੀਂ ਅੱਡ ਕਿਉਂ ਹੋਇਓ। ਉਹ ਕਹਿੰਦਾ ਵੀ ਠੀਕ ਹੈ, ਉਹ ਭਾਈ ਮਾਸਟਰ ਪੁੱਛਣ ਲੱਗ ਗਿਆ ਮੁੰਡਾ ਉਹਨੂੰ ਮਾਂ ਨੂੰ, ਕਹਿੰਦਾ ਮਾਂ ਤੁਸੀਂ ਅੱਡ ਕਿਉਂ ਹੋਇਓ ਮੇਰੇ ਬੇਬੇ ਬਾਪੂ ਨੂੰ, ਕਹਿੰਦੇ ਤੈਨੂੰ ਕੌਣ ਕਹਿੰਦਾ, ਕਹਿੰਦਾ ਮੈਨੂੰ ਮਾਸਟਰ ਨੇ ਕਿਹਾ। ਉਹ ਅੰਦਰ ਬੈਠਾ ਬੈਠਾ ਬੋਲਦਾ ਉਹ ਮੁੰਡੇ ਦਾ ਪਿਓ, ਮੁੰਡਾ ਉਹਦਾ ਸਮਝਣਾ ਮੁੰਡਾ ਜਵਾਕ ਦਾ ਪਿਓ, ਕਹਿੰਦਾ ਮੇਰੇ ਵਾਲੀਆਂ ਗੱਲਾਂ 'ਤੇ ਆ ਗਿਆ, ਕਹਿੰਦਾ ਨਾ ਮੈਂ ਤਾਂ ਪੁੱਛਣਾ। ਉਹ ਕਹਿੰਦਾ ਭਾਈ ਇਹ ਤੇਰੀ ਫਿਰ ਮਾਂ ਨੂੰ ਪੁੱਛ ਲੈ, ਮੈਨੂੰ ਕੀ ਪੁੱਛਦੇ, ਕਹਿੰਦਾ ਦੱਸ ਮਾਂ। ਉਹ ਕਹਿੰਦੀ ਪੁੱਤ ਇਹ ਤਾਂ ਰੀਤ ਚੱਲ ਪਈ ਨਾ ਤੂੰ ਨਾ ਹੋਈ। ਚੱਲ ਭਾਈ ਲੜੋ ਲੜਾਈ ਭਾਈ ਹੌਲੀ ਹੌਲੀ ਜਵਾਕ ਵੱਧਦਾ ਗਿਆ, ਲੜੋ ਲੜਾਈ ਵਧਾਉਂਦਾ ਉਤਰਿਆ ਗਿਆ। ਉਹਨੇ ਭਾਈ ਫਿਰ ਆਨੀ ਸਾਰ ਨੂੰ ਉਹਦੇ ਪਿਓ ਨੇ ਕਿਹਾ, ਦਾਦੇ ਨੇ, ਕਹਿੰਦਾ ਪੋਤਿਆ ਉਰੇ ਆ ਉਰੇ। ਹਾਂ ਹਾਂ, ਕਹਿੰਦਾ ਤੂੰ ਇਕੱਲਾ ਨਹੀਂ, ਇਹ ਤਾਂ ਜਿੱਥੇ ਤੱਕ ਦੁਨੀਆ ਪਸੂ ਉੱਥੇ ਤੱਕ ਹੀ ਚੱਲੂ ਇਹ ਕੁਛ। ਕਹਿੰਦਾ ਕਿਉਂ, ਕਹਿੰਦਾ ਹਾਂ, ਕਹਿੰਦਾ ਬੈਠੀ ਤੇਰੀ ਦਾਦੀ ਜੇ ਨਾ ਜਾਂਦੀ ਮੇਰੀ ਥਾਵੇਂ, ਨਾ ਮੈਨੂੰ 50 ਸਾਲ ਦਿੰਦੀ, ਕਾਹਨੂੰ ਆ ਕੁਛ ਹੁੰਦੀ ਤੀ। ਕਹਿੰਦਾ ਤਾਂ ਰਹਿੰਦੀ ਦੁਨੀਆ ਤੱਕ ਇਹੀ ਕੁਛ ਚੱਲੂਗਾ। ਕਹਿੰਦਾ ਕਿਉਂ, ਕਹਿੰਦਾ ਉਮਰ ਦੇ ਬੈਠੀ ਇਹਨੇ ਤਾਂ, ਤੇਰੀ ਮਾਂ ਨੇ ਤਾਂ ਕਹਿੰਦਾ ਤੈਨੂੰ ਜਨਮ ਦਿੱਤਾ, ਤੈਨੂੰ ਪਾਲਤਾ ਦੇਖ ਪਾਲਤਾ, ਹੁਣ ਜਦੋਂ ਤੂੰ ਵਿਆਹ ਗਿਆ ਉਦੋਂ ਕਿਹਦਾ ਬਣੇਗਾ, ਮਾਂ ਦਾ ਬਣੇਗਾ ਕਿ ਘਰਵਾਲੀ ਦਾ। ਕਹਿੰਦਾ ਫਿਰ ਤੇਰੇ ਵਾਂਗੂ ਮੈਂ ਤਾਂ ਘਰਵਾਲੀ ਦੀ ਬਣਨਾ ਪਊ। ਕਹਿੰਦਾ ਪਾਸੇ ਫਿਰ ਚੱਲ ਪਿਆ ਕੰਮ। ਹੁਣ ਭਾਈ ਉਹ ਕੰਮ ਚੱਲਦਾ ਹੈ, ਇਹ ਟਾਈਮ ਜਦੋਂ ਕੋਈ ਬੁੜੀ ਲੜਦੀ ਹੈ ਭਿੜਦੀ ਆ ਕੁਛ ਵੀ ਕਰਦੀ ਹੈ, ਉਹ ਜੇ ਮੁੰਡਾ ਆ ਜਾਏ ਹੱਥ ਨੇ ਬੁੜੀ ਨੂੰ ਕਹਿ ਦੇ ਵੀ ਮਾਂ ਤੂੰ ਚੁੱਪ ਕਰ ਜਾ, ਮੈਨੂੰ ਤਾਂ ਕਹਿਣੀ ਆ, ਇਹਨੂੰ ਨਹੀਂ ਨਾ ਕਹਿੰਦਾ ਇਹਦਾ ਬਣ ਗਿਆ, ਇਹਦਾ ਬਣਿਆ ਨਹੀਂ ਬਣਾਇਆ, ਇਹ ਪਰਮਾਤਮਾ ਨੇ ਬਣਾਇਆ ਫਿਰ ਬਣਿਆ। ਹੁਣ ਅੱਧਾ ਬੁੜੀ ਘਰ ਵਾਲੀ ਨੇ ਉਮਰ ਦਿੱਤੀ ਹੈ, ਉਵੇਂ ਨਹੀਂ ਬਣਿਆ ਇਹ ਹੈ ਕਹਾਣੀ, ਤਾਂ ਪਾਈ ਜ਼ਰੂਰ ਅੱਜ।